सब्सक्राइब करो NC7 न्यूज नू ते लेटेस्ट अपडेट पाने लिए प्रेस करो बेल आइकन। इस वेले की वड्डी खबर आ रही है पटियाला तो रजिंद्रा हस्पताल विखे जेरे इलाज राजपुरा की 63 साल कोरोना पॉजिटिव महिला कमलेश राणी की मौत हो गई है। पटियाला हुई पहली मौत तो बाद पंजाब विच कोरोना वायरस नाल मरण वाले की गिनती 19 हो गई है। पटियाला जिले विच कोरोना वायरस नाल पहली मौत हुई है। दसयोग है कि राजपुरा विच लगातार कोरोना के पॉजिटिव केस सामने आने तो बाद प्रशासन वालों राजपुरा नूं हॉटस्पॉट के नाल नाल बफर जोन भी ऐलानिया होया है। जिला पटियाला विच हुण तक 61 कोरोना नाल पीड़ित मामले सामने आ चुके ने। सूबे विच कोरोना के सब तो वध मामले जलंधर विच हन जिथे हुण तक कोरोना वायरस नाल पीड़ित 78 मामले रिपोर्ट किए गए ने, जबकि मोहाली 63 मामले नाल दूजे नंबर ते है। इस तो इलावा पटियाला जिला 61 मामले नाल तीजे नंबर ते है। चंडीगढ़ कोरोना वायरस के मरीजों की गिनती तेजी नाल वध रही है। सोमवार को शहर च 3 नवे मरीजों की कोरोना संबंधी रिपोर्ट पॉजिटिव आ चुकी है। इथे गवर्नमेंट मेडिकल कॉलेज और हस्पताल सैक्टर 32 के एनेस्थीसिया विभाग के 2 डॉक्टर एक अटेंडेंट कोरोना वायरस की पुष्टि की गई है। इन्होंने केसों तो बाद शहर च कोरोना पीड़ित मरीजों की गिनती 39 ते पहुंच चुकी है। एतवार को शहर च इकट्ठे 6 कोरोना के केस सामने आए सन, जिन्हों च बापू धाम के 4 मरीजों तो इलावा GMCH 32 के एक नर्स और PGI की नर्स कोरोना पॉजिटिव आई सी। कोरोना वायरस महामारी नूं लैके पंजाब विच चल रहे कर्फ्यू दौरान पिछले दिन ही पटियाला विखे ड्यूटी कर रहे पंजाब पुलिस के जवान हरजीत सिंह ते कुछ निहंगा वालों हमला करके तेज तार हथियार नाल उसका हाथ कट दिता गया सी। जिस तो बाद उस जवान वालों अपने कटे हुए हाथ नूं खुद आप चक के हस्पताल च ले जाया गया। पुलिस ने इस जवान के हौसले नूं लैके DGP पंजाब दिनकर गुप्ता वालों अज पूरे पंजाब विच उसके हौसले नूं सलाम करने लई सारे थाणिआं विच ड्यूटी करदे पुलिस मुलाजमान नूं अपनी वर्दी उपर अपने नाम की जगह ते हरजीत सिंह दे नाम की प्लेट ला के उस नूं सलाम करने लई कहा है। जिस दे चलदिआं अज थाना काठगढ़ के मुखी परमिंदर सिंह अते थाने विच ड्यूटी करदे समूह पुलिस कर्मचारियों वालों अपनी वर्दी उपर उसके नाम की नेम प्लेट लगा के मैं हरजीत सिंह हाँ तेरे हौसले ते जज्बे नूं सलाम इह जवान दे हौसले नूं सलाम कीता। अज दा इह दिन जिहड़ा सारे पंजाब दे विच हरजीत सिंह जिहड़े ASI जिन्हां दा पटियाला विखे हत्थ वड्या गया सी इस कोविड बीमारी नूं रोकण दे लई जिन्हां ने कुर्बानी कीती अपनी जान दी परवाह ना करदे हुए इस कर्फ्यू नूं पूरे तरह लागू कराउण लई उन्हां ने कोशिश कीती। उन्हां दी बहादुरी नूं सारे पंजाब दे विच अज सलाम कीती जा रही है। उन्हां तों प्रेरणा लई जा रही है ਅਤੇ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਹਨਾਂ ਨੇ ਇੰਨੀ ਬਹਾਦਰੀ ਦਿਖਾਈ ਹੈ। ਸਾਰੀ ਪੰਜਾਬ ਪੁਲਿਸ ਸਾਰੇ ਹੀ ਮੁਲਾਜ਼ਮ ਜਿਹੜੇ ਨੇ ਇਸ ਵੇਲੇ ਉਹਨਾਂ ਦੀ ਕੁਰਬਾਨੀ ਤੋਂ ਪ੍ਰੇਰਣਾ ਲੈ ਰਿਹਾ ਅਤੇ ਲੋਕਾਂ ਨੂੰ ਦੱਸ ਰਿਹਾ ਕਿ ਉਹਨਾਂ ਦੀ ਜਿਹੜੀ ਬਹਾਦਰੀ ਅਤੇ ਕੁਰਬਾਨੀ ਅਜਾਈ ਨਹੀਂ ਜਾਊਗੀ ਅਤੇ ਉਹ ਅਸੀਂ ਸਾਰੇ ਪ੍ਰੇਰਣਾ ਲੈ ਕੇ ਹੋਰ ਉਤਸ਼ਾਹ ਨਾਲ ਕੰਮ ਕਰਾਂਗੇ ਤਾਂ ਜੋ ਅਸੀਂ ਪੰਜਾਬ ਦੀ ਸੇਵਾ ਕਰ ਸਕੀਏ। उन्होंने अपनी ड्यूटी तनदेही ईमानदारी में निभाते हुए अपनी जान की परवाह ना करते हुए अपना जोड़ा हाथ गवाया जोड़ा कि डॉक्टर साहब की सख्त मेहनत न द्वारा ला दिता गया है। किसी चीज़ में मद्देनज़र रख के यह चीज़ सूँ प्रोत्साहित कर रही है। इस टाइम जी COVID-19 की जी बीमारी सारे पास फैली हुई है, असं इस चीज़ में मद्देनज़र रखते हुए इन्हों की हाथ की कुरबानी देखते हुए अपनी जी ड्यूटी पूरी तनदेही पूरी मेहनत में निभा रही है। ਇਹ ਕਿੱਥੇ ਕਿੱਥੇ ਸਾਰੇ ਮਨਾਇਆ ਜਾ ਰਿਹਾ ਜੇ ਜਿਹੜਾ ਲੋਕਾਂ ਨੂੰ ਕਿੱਥੇ ਕਿੱਥੇ ਅਪੀਲ ਕੀਤੀ ਜਾ ਰਹੀ ਹੈ ਕਿਹੜੀ ਸਰਕਾਰ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਮਨਾਇਆ ਤਾਂ ਜੋ ਜਿਹੜੇ ਸਾਡੇ ਮੁਲਾਜ਼ਮ ਇਸ ਟਾਈਮ ਵੱਖ ਵੱਖ ਡਿਊਟੀਆਂ 'ਤੇ ਖੜੇ ਨੇ ਉਹਨਾਂ 'ਚ ਜੋਸ਼ ਪੈਦਾ ਹੋ। पंजाब का जिला बठिंडा तो एक हैरान कर देने वाली खबर सामने आई है। कोरोना वायरस कारण लगे देश व्यापी लॉकडाउन के बावजूद बठिंडा च 50 तो वध मजदूरां नाल भरिया ट्रक पुलिस ने काबू किया है। दसिया जा रहा है कि यह ट्रक ग्वालियर तो बठिंडा पहुंचा है। इस ट्रक च लदे हुए मजदूर पंजाब के वख वख जिले के दसे जा रहे हैं। पुलिस ने ट्रक नूं काबू कर जांच शुरू कर दी है ते मजदूरों तो भी पूछगिछ कर रही है। हैरान करने वाली गल यह है कि बिना किसी पास से बिना किसी नाके से जांच के यह मजदूरों नाल भरिया ट्रक बठिंडा किस तरह पहुंच गया। बठिंडे च कोरोना वायरस का एक भी मरीज ना होने कारण पंजाब सरकार ने बठिंडा नूं ग्रीन जोन च रखा हुआ है। प्रशासन इन सारे मजदूरों की जांच कर रहा है। फिलहाल इन सारे नूं बठिंडा के एक निजी स्कूल च आइसोलेट कर दिया गया है।
ਅਸੀਂ ਰਜਿਸਟਰ ਦਾ ਕੰਮ ਕਰਦੇ ਹਾਂ, ਕੰਪਲੇਂਟ ਚਲਾਉਂਦੇ ਹਾਂ ਜੀ। ਅੱਛਾ, ਅਸੀਂ ਡਿਸੀਜਨ ਖਤਮ ਹੋਇਆ ਸੀ, ਸਾਨੂੰ ਮਾਲਕਾਂ ਨੇ ਕਿਹਾ ਸੀ ਵੀ ਤੁਸੀਂ ਪਿੰਡ ਜਾਣਾ ਤੇ ਗੱਡੀ ਸਾਨੂੰ ਮਿਲੀ, ਇਹਨੇ ਕਿਹਾ ਸੀ 2500 ਰੁਪਏ ਲਊਂਗੇ ਇੱਕ ਬੰਦੇ ਦਾ, ਮੇਰੀ ਪੂਰੀ ਪਰਮਿਸ਼ਨ ਆ, ਤੁਹਾਨੂੰ ਮੈਂ ਤੋੜ ਲੁਧਿਆਣੇ ਛੱਡ ਕਾਊਂਗਾ ਜੀ। ਜਿਹੜਾ ਟਰੱਕ ਸੀਗਾ ਉਧਰੋਂ ਆਇਆ ਜੀ, ਮਲੋਟ ਰੋਡ ਉੱਨੀ ਉਹ ਚਾਰ ਬੰਦੇ ਉੱਥੇ ਲਾ ਕੇ ਆਏ ਆ, ਮੁੜ ਕੇ ਇੱਥੇ ਆਪਣੇ NFL ਦੇ ਘੱਟ ਤੋਂ ਮੁੜ ਕੇ ਉਰਲੇ ਪਹਿਲੇ ਗੇਟ ਤੋਂ ਵਾਪਸ ਮੁੜਦਾ ਸੀਗਾ, ਇਹਦੇ 60 ਬੰਦੇ ਤਾਰੇ ਜੋ ਕਿ ਸਾਨੂੰ ਮਿਲੇਗਾ। ਹਾਂ ਵੀ ਤਾਂ ਕਰਕੇ ਬੰਦੇ ਤਾਰੀ ਜਾਂਦਾ ਜੀ, ਅਸੀਂ ਨਾਲ ਦੀ ਨਾਲ ਬੰਦੇ ਕਵਰ ਕਰ ਲਏ, ਟਰੱਕ ਕਵਰ ਕਰ ਲਿਆ ਜੀ। ਠੀਕ ਹੈ, ਅੱਗੇ ਅਫਸਰ ਆ ਰਹੇ ਜੀ, ਅਫਸਰਾਂ ਦੇ ਨੋਟਿਸ ਹੈਗੇ ਹੈ, ਪਰ ਅਸੀਂ ਕਹਿੰਦੇ ਹਾਂ ਵੀ ਜਿਹੜੀ ਪਬਲਿਕ ਹੈ ਸਾਡਾ ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਹੈ। ਪੰਜਾਬ ਦੇ DGP ਦਿਨਕਰ ਗੁਪਤਾ ਵੱਲੋਂ ਪੂਰੇ ਹੀ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੂੰ SI ਹਰਜੀਤ ਸਿੰਘ ਨੂੰ ਸਮਰਪਿਤ ਦਿਹਾੜਾ ਮਨਾਉਣ ਲਈ ਕਿਹਾ ਗਿਆ ਸੀ, ਜਿਸ ਦੇ ਚਲਦਿਆਂ ਪੂਰੇ ਹੀ ਪੰਜਾਬ ਦੇ ਵਿੱਚ ਪੁਲਿਸ SI ਹਰਜੀਤ ਸਿੰਘ ਦੇ ਨਾਮ ਦੀ ਪਲੇਟ ਲਗਾ ਕੇ ਉਹਨਾਂ ਦੀ ਸਹਾਰਨਾ ਕੀਤੀ ਗਈ, ਉਹਨਾਂ ਦਾ ਹੌਸਲਾ ਵਧਾਇਆ ਗਿਆ। ਇਸ ਮੌਕੇ MLA ਹਲਕਾ ਜੀਰਾ ਕੁਲਬੀਰ ਸਿੰਘ ਨੇ ਵੀ SI ਹਰਜੀਤ ਸਿੰਘ ਨੂੰ ਸੈਲਿਊਟ ਕੀਤਾ ਤੇ ਪੰਜਾਬ ਸਰਕਾਰ ਪਾਸੋਂ ਹਰਜੀਤ ਸਿੰਘ ਦੇ ਪਰਿਵਾਰ 'ਚ ਇੱਕ ਹੋਰ ਸਰਕਾਰੀ ਨੌਕਰੀ ਦੇਣ ਦੀ ਮੰਗ ਵੀ ਕੀਤੀ। ਉਹਨਾਂ ਕਿਹਾ ਕਿ ਸਾਰਿਆਂ ਨੂੰ ਰਲ ਕੇ ਪੰਜਾਬ ਪੁਲਿਸ ਦਾ ਹੌਸਲਾ ਵਧਾਉਣਾ ਚਾਹੀਦਾ ਹੈ, ਕਿਉਂਕਿ ਪੁਲਿਸ ਮੁਲਾਜ਼ਮ ਆਪਣੀਆਂ ਜਾਨਾਂ ਦਾਅ ਤੇ ਲਾ ਕੇ ਅਤੇ ਆਪਣੇ ਪਰਿਵਾਰ ਨੂੰ ਦੂਰ ਰੱਖ ਕੇ ਸਾਡੀ ਜਾਨ ਅਤੇ ਮਾਲ ਦੀ ਰਾਖੀ ਕਰ ਰਹੇ ਨੇ। ਸਰਕਾਰ ਵੱਲੋਂ ਉਹਨਾਂ ਨੂੰ ਸਬ ਇੰਸਪੈਕਟਰ ਬਣਾਇਆ ਗਿਆ, ਪਰ ਮੈਂ ਅੱਜ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਔਰ DGP ਸਾਹਿਬ ਨੂੰ ਇੱਕ ਚੀਜ਼ ਕਰਨ ਦੀ ਮੰਗ ਕਰਦਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਵੀ ਜ਼ਰੂਰ ਮਿਲਣੀ ਚਾਹੀਦੀ ਹੈ, ਤਾਂ ਕਿ ਇਹ ਜਿਹੜਾ ਸਾਡਾ ਪੁਲਿਸ ਭਾਈਚਾਰਾ ਹੈ ਔਰ ਜਿਨ੍ਹਾਂ ਦੀ ਬਦੌਲਤ ਔਰ ਉਹ ਜਿਹੜੇ ਡਾਕਟਰ ਲੋਕ ਜਿਨ੍ਹਾਂ ਨੇ ਉਹਨਾਂ ਦਾ ਹੱਥ ਜੋੜਿਆ, ਕੱਟਿਆ ਹੋਇਆ ਹੱਥ ਜੋੜਿਆ, ਔਰ ਪ੍ਰਸ਼ਾਸਨ ਜਿਹੜਾ ਕਿ ਅੱਜ ਇਹ ਸੌਖੀ ਘੜੀ ਦੇ ਵਿੱਚ ਸਾਡਾ ਸਾਥ ਦੇ ਰਿਹਾ, ਤਾਂ ਇਹਨਾਂ ਲੋਕਾਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਇਹਨਾਂ ਦੇ ਬੀਮੇ ਜਿਹੜੇ ਅਸੀਂ 50 ਲੱਖ ਦਾ ਬੀਮੇ ਦੀ ਗੱਲ ਕਰਦੇ ਹਾਂ, ਇਹਨਾਂ ਦੇ ਬੀਮੇ ਵੀ ਜਿਹੜੇ ਆ ਕਰੋੜ 2-2 ਕਰੋੜ ਦੇ ਜਿਹੜੇ ਬੀਮੇ ਆ ਉਹ ਸਾਨੂੰ ਸਰਕਾਰ ਨੂੰ ਕਰਨੇ ਚਾਹੀਦੇ ਆ, ਕਿਉਂਕਿ ਅੱਜ ਅਸੀਂ ਇਹਨਾਂ ਦੀ ਬਦੌਲਤ ਜਿਵੇਂ ਫੌਜੀ ਵੀਰ ਜਿਹੜੇ ਕਿ ਲੜਾਈ ਦੇ ਵਿੱਚ ਉਹਨਾਂ ਬਾਰਡਰਾਂ ਦੇ ਉੱਤੇ ਖੜ ਕੇ ਸਾਡੀ ਰੱਖਿਆ ਕਰਦੇ ਨੇ, ਅੱਜ ਇਸੇ ਤਰ੍ਹਾਂ ਹੀ ਅੱਜ ਪਿੰਡ ਬਾਰਡਰ ਬਣੇ ਪਏ ਨੇ, ਅੱਜ ਸ਼ਹਿਰ ਬਾਰਡਰ ਬਣੇ ਪਏ ਨੇ, ਔਰ ਇਹਨਾਂ ਬਾਰਡਰਾਂ ਦੇ ਉੱਪਰ ਜਿੰਨੀ ਬਹਾਦਰੀ ਦੇ ਨਾਲ 18-18, 20-20 ਘੰਟੇ ਦੀ ਡਿਊਟੀ ਇਹ ਪੁਲਿਸ ਡਿਪਾਰਟਮੈਂਟ ਨਿਭਾ ਰਿਹਾ ਹੈ, ਸਿਵਲ ਪ੍ਰਸ਼ਾਸਨ ਨਿਭਾ ਰਿਹਾ ਹੈ, ਔਰ ਡਾਕਟਰਾਂ ਦੀਆਂ ਟੀਮਾਂ ਨਿਭਾ ਰਹੀਆਂ ਨੇ, ਔਰ ਅਸੀਂ ਇਹਨਾਂ ਦਾ ਦੇਣ ਜਿਹੜਾ ਉਹ 7 ਪੀੜ੍ਹੀਆਂ ਵੀ ਨਹੀਂ ਦੇ ਸਕਦੇ, ਔਰ ਮੈਂ ਸਾਰੀ ਪੰਜਾਬ ਪੁਲਿਸ ਨੂੰ ਸਲੂਟ ਕਰਦਾ ਕਿ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਅੰਦਰ ਕੋਰੋਨਾ ਵਾਇਰਸ ਦੇ ਚਲਦਿਆਂ ਤਖ਼ਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਗਈ ਹੋਈ ਸੰਗਤ ਨੂੰ ਉੱਥੇ ਰੁਕਣਾ ਪੈ ਗਿਆ ਸੀ। ਕਾਫੀ ਦਿਨ ਬੀਤਣ ਤੇ ਸਰਕਾਰ ਵੱਲੋਂ ਉਸ ਸੰਗਤ ਨੂੰ ਵਾਪਸ ਲਿਆਉਣ ਲਈ ਇੱਕ ਅਹਿਮ ਫੈਸਲਾ ਲਿਆ ਗਿਆ ਸੀ, ਜਿਸ ਦੇ ਦੌਰਾਨ ਪਹਿਲਾ ਜਥਾ ਵਿਧਾਨ ਸਭਾ ਹਲਕਾ ਜੀਰਾ ਦਾ ਬੀਤੀ ਰਾਤ ਕਰੀਬ 12 ਵਜੇ ਫਿਰੋਜ਼ਪੁਰ ਦੇ ਪਿੰਡ ਕੋਟ ਕਰੋੜ ਵਿਖੇ ਬਠਿੰਡਾ ਅੰਮ੍ਰਿਤਸਰ ਹਾਈਵੇ ਤੇ ਬਣੇ ਟੋਲ ਪਲਾਜ਼ਾ ਤੋਂ ਪਹੁੰਚਿਆ, ਜਿੱਥੇ ਹਲਕਾ ਵਿਧਾਇਕ ਕੁਲਬੀਰ ਸਿੰਘ ਜੀਰਾ SHO ਜਸਵਿੰਦਰ ਸਿੰਘ ਵੱਲੋਂ ਦਰਸ਼ਨ ਕਰਕੇ ਆਈ ਸੰਗਤ ਦਾ ਸਿਰੋਪਾ ਪਾ ਕੇ ਸਵਾਗਤ ਕੀਤਾ ਗਿਆ ਅਤੇ ਸਾਰੀ ਸੰਗਤ ਦਾ ਜੀਰਾ ਦੇ ਸਿਵਲ ਹਸਪਤਾਲ ਦੇ ਡਾਕਟਰ ਹਰਗੁਣ ਸਿੰਘ ਵੱਲੋਂ ਕੋਰੋਨਾ ਵਾਇਰਸ ਨੂੰ ਲੈ ਕੇ ਸਕੈਨਿੰਗ ਕਰਕੇ ਟੈਸਟ ਕੀਤੇ ਗਏ ਨੇ, ਜਿਸ ਵਿੱਚ ਸਾਰੀ ਦੀ ਸਾਰੀ ਸੰਗਤ ਤੰਦਰੁਸਤ ਪਾਈ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਗਏ। ਇਸ ਮੌਕੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਕਰਕੇ ਆਈ ਸੰਗਤ ਨੇ ਦੱਸਿਆ ਕਿ 40 ਦਿਨ ਪਹਿਲਾਂ ਉਹ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਗਏ ਹੋਏ ਸਨ ਅਤੇ ਦੇਸ਼ ਵਿੱਚ ਕੋਰੋਨਾ ਵਾਇਰਸ ਦੀ ਮਹਾਮਾਰੀ ਫੈਲਣ ਕਾਰਨ ਉਹ ਟਾਈਮ ਸਿਰ ਵਾਪਸ ਨਹੀਂ ਪੜ ਸਕੇ। ਕਾਫੀ ਦਿਨ ਉਹਨਾਂ ਨੂੰ ਹਜ਼ੂਰ ਸਾਹਿਬ ਹੀ ਰੁਕਣਾ ਪਿਆ ਸੀ ਅਤੇ ਹੁਣ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਉਹ ਪੰਜਾਬ ਪਹੁੰਚੇ ਨੇ। ਉਹਨਾਂ ਕਿਹਾ ਉਹਨਾਂ ਦਾ ਪੂਰਾ ਜਥਾ ਸਹੀ ਸਲਾਮਤ ਵਾਪਸ ਪਰਤਿਆ ਹੈ ਅਤੇ ਇੱਥੇ ਪਹੁੰਚਣ ਤੇ ਉਹਨਾਂ ਦੇ ਟੈਸਟ ਵੀ ਕੀਤੇ ਗਏ ਹਨ, ਜਿਨ੍ਹਾਂ ਵਿੱਚ ਸਾਰੀ ਦੀ ਸਾਰੀ ਸੰਗਤ ਤੰਦਰੁਸਤ ਪਾਈ ਗਈ ਹੈ। ਉਹਨਾਂ ਨੂੰ ਡਾਕਟਰਾਂ ਵੱਲੋਂ ਅਗਲੇ 40 ਦਿਨਾਂ ਤੱਕ ਘਰ ਅੰਦਰ ਰਹਿਣ ਦੀ ਗੱਲ ਆਖੀ ਗਈ ਹੈ, ਤਾਂ ਕਿ ਅਗਰ ਇਹਨਾਂ 40 ਦਿਨਾਂ ਅੰਦਰ ਕਿਸੇ ਵੀ ਸ਼ਰਧਾਲੂ ਅੰਦਰ ਕੋਈ ਲੱਛਣ ਨਜ਼ਰ ਆਉਂਦਾ ਹੈ ਤਾਂ ਉਸ ਦਾ ਸਮੇਂ ਸਿਰ ਇਲਾਜ ਕੀਤਾ ਜਾ ਸਕੇ। ਸੱਚਖੰਡ ਹਜ਼ੂਰ ਸਾਹਿਬ ਤੋਂ ਅੱਜ 50 ਦੇ ਕਰੀਬ ਜਿਹੜੇ ਸ਼ਰਧਾਲੂ ਨੇ ਅੱਜ ਜੀਰੇ ਹਲਕੇ ਦੇ ਵਿੱਚ ਪਹੁੰਚੇ ਆ, ਔਰ ਜਿਨ੍ਹਾਂ ਦਾ ਕਿ ਇੱਥੇ ਅੱਜ ਚਾਹੇ ਪੁਲਿਸ ਪ੍ਰਸ਼ਾਸਨ ਵੱਲੋਂ ਜਸਵਿੰਦਰ ਸਿੰਘ SHO ਵੀ ਇੱਥੇ ਮੌਕੇ 'ਤੇ ਪਹੁੰਚੇ, ਔਰ ਜਿਹੜੇ ਸਾਡੇ ਡਾਕਟਰ ਹਰਗੁਣ ਜੀ ਜੋ ਕਿ ਸਿਵਲ ਹੋਸਪਿਟਲ ਜੀਰਾ ਤੋਂ ਜਿਹੜੀ ਸਮੁੱਚੀ ਟੀਮ ਜਿਹੜੀ ਆਈ ਔਰ ਉਹਨਾਂ ਨੇ ਇਹਨਾਂ ਦੇ ਟੈਸਟ ਕੀਤੇ ਔਰ ਇਹਨਾਂ ਨੂੰ ਬਕਾਇਦਾ ਸਰਟੀਫਿਕੇਟ ਦਿੱਤੇ ਨੇ, ਔਰ ਸਾਰੇ ਸ਼ਰਧਾਲੂ ਜਿਹੜੇ ਸੀਗੇ ਉਹ ਠੀਕ ਪਾਏ ਗਏ, ਔਰ ਇਹਨਾਂ ਨੂੰ 14 ਦਿਨ ਲਈ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ ਲਈ ਬੇਨਤੀ ਵੀ ਕੀਤੀ ਕਿ ਆਪੋ ਆਪਣੇ ਘਰਾਂ ਦੇ ਵਿੱਚ ਰਹਿਣਾ ਹੈ ਤਾਂ ਕਿ ਆਪ ਵੀ ਬਚਿਆ ਜਾ ਸਕੇ ਔਰ ਦੂਜਿਆਂ ਨੂੰ ਵੀ ਬਚਾਇਆ ਜਾ ਸਕੇ। ਕਿੰਨੀ ਸੰਗਤ ਪਹੁੰਚੀ ਹੈ? ਟੋਟਲ 50 ਨੇ ਜਿਹੜੇ ਅੱਜ ਇੱਥੇ ਪਹੁੰਚੇ। ਉਹਨਾਂ ਲਈ ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਹਨ ਅਤੇ ਕੀ ਉਹਨਾਂ ਦਾ ਟ੍ਰੀਟਮੈਂਟ ਕੀਤਾ ਗਿਆ ਉਸ ਬਾਰੇ ਜਾਣਕਾਰੀ? SSP ਸਰਦਾਰ ਭੁਪਿੰਦਰ ਸਿੰਘ ਵੱਲੋਂ ਜਿਹੜਾ ਕਿ ਇਹਨਾਂ ਦੇ ਜਿਹੜੀ ਟੀਮ ਆਈ ਵੀ ਆ ਤਖ਼ਤ ਸ੍ਰੀ ਨੰਦੇੜ ਸਾਹਿਬ ਤੋਂ ਹਜ਼ੂਰ ਸਾਹਿਬ ਤੋਂ, ਇਹਨਾਂ ਲਈ ਅਸੀਂ ਮੈਡੀਕਲ ਅਤੇ ਖਾਣ ਪੀਣ ਦਾ ਵੀ ਇਹਨਾਂ ਲਈ ਪ੍ਰਬੰਧ ਕੀਤਾ ਗਿਆ ਵਿਆ, ਅਤੇ ਇਹਨਾਂ ਦਾ ਹੁਣ ਅਸੀਂ ਮੈਡੀਕਲ ਚੈੱਕਅਪ ਕਰਾਂਗੇ। ਅਸੀਂ 49 ਆ ਟੋਟਲ ਜਿਹੜੇ ਕਿ ਸੰਗਤ ਆਈ ਵੀ ਆ,
इन्हों का मैडिकल चैकअप करके असी इन्हों वारसा जे घर आपके जाएंगे बच्चों को परिवार को टोटल कितनी संगत गई हुई है जीरे के हल्के दे जे कि मेरे सदर जीरे के है ये टोटल है 49 पंजाब दे विच दस रहे आ भी 4000 के करीब सके जे कि सारे श्रद्धालु उत्थे गए हुए थे साढ़े जीरे हल्के दे 49 उन्होंने असी रिसीव कर लिया उन्होंने मैडिकल असी कर रहे हूँ हाँ जी मैडिकल चैकअप तो बाद इन्हों ज अगले हुक्म जो डॉक्टर देंगे उसके घर आपके परिवार के मिल दिता जाऊगा जी भी संगत हजूर साहब तो अज आई है उन्होंने सारे की कोरोना वायरस की स्क्रीनिंग की गई है ठीक है जिद सारे तंदुरुस्त पाए गए हैं किसी विच भी कोई यहोजा सिमटम नहीं है जिद कोई शक्की लगेगी कोरोना वायरस का मरीज पे ठीक है अगर की अपील की गई है अगे ना अपील की गई है कि अपने आप को घर में 14 दिन रखन तो किसी भी संपर्क ना कर अपना ख्याल आप रखन जे किसी कोई भी तकलीफ आती है इन्होंने 14 दिनों के या अगे भी तो सानू सिविल हॉस्पिटल जीरा के आकर रिपोर्ट कर सू इतलाह जरूर दे हजूर साहब के दर्शन तो अब वापस करते हो कि यात्रा रही तो कोई परेशानी का सामना तो नहीं करना ਸਾਡੀ ਯਾਤਰਾ ਬਹੁਤ ਹੀ ਵਧੀਆ ਰਹੀ ਸਾਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਈ ਉੱਥੇ ਵੀ ਜਦੋਂ ਅਸੀਂ ਰਹਿੰਦੇ ਰਹੇ ਹਾਂ 40 ਦਿਨ ਅਸੀਂ ਰੁਕੇ ਹਾਂ ਬਬਲਵਿੰਦਰ ਸਿੰਘ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹਨਾਂ ਸਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਰਿਹਾਇਸ਼ ਪੱਖੋਂ ਲੰਗਰ ਪੱਖੋਂ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸਾਡਾ ਬਹੁਤ ਸਾਥ ਦਿੱਤਾ ਉਹਨਾਂ ਨੇ ਠੀਕ ਹੈ ਅਤੇ ਇੱਥੇ ਪਹੁੰਚੇ ਤਾਂ ਤੁਹਾਡੇ ਕਿਹੜੇ ਕਿਹੜੇ ਜਿਹੜੇ ਟੈਸਟ ਕੀਤੇ ਗਏ ਇੱਥੇ ਪਹੁੰਚਣ 'ਤੇ ਡਾਕਟਰਾਂ ਵੱਲੋਂ ਸਾਡੀ ਪੂਰੀ ਜਾਂਚ ਕੀਤੀ ਗਈ ਹੈ ਠੀਕ ਹੈ ਜਿਨ੍ਹਾਂ ਵਿੱਚ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਰਹੀ ਸਾਰੀ ਸੰਗਤ ਬਹੁਤ ਚੜ੍ਹਦੀ ਕਲਾ ਵਿੱਚ ਰਹੀ ਹੈ ਕਿਸੇ ਦੇ ਵੀ ਕੋਈ ਪ੍ਰੋਬਲਮ ਨਹੀਂ ਇੱਦਾਂ ਦੀ ਆਈ ਉੱਥੇ ਰਹਿੰਦੇ ਹੋਏ ਵੀ ਸਾਡੇ 4 ਵਾਰ ਟੈਸਟ ਹੋਏ ਸੀਗੇ ਜਿਨ੍ਹਾਂ ਵਿੱਚੋਂ ਸਾਰੇ 4000 ਸੰਗਤ ਦੇ ਵਿੱਚੋਂ ਕੋਈ ਵੀ ਅਜਿਹਾ ਮਰੀਜ਼ ਨਹੀਂ ਸੀ ਜਿਹਦੇ ਕੋਈ ਕਿਸੇ ਨੂੰ ਪ੍ਰੋਬਲਮ ਹੋਵੇ ਜਾਂ ਕਿਸੇ ਦੀ ਪੋਜ਼ਿਟਿਵ ਹੋਵੇ ਜਾਂ ਕੁਝ ਵੀ ਹਰੇਕ ਦਾ ਮਤਲਬ ਬਹੁਤ ਹੀ ਵਧੀਆ ਰਿਹਾ ਸਾਰੀ ਸੰਗਤ ਜਿੰਨੀ ਵਾਰੀ ਵੀ ਟੈਸਟ ਹੋਇਆ ਸਾਰਿਆਂ ਦੇ ਨੈਗੇਟਿਵ ਆਏ